बहुत बहुत आदर और सत्कार है तुहाडा सारयां दा। साडे बुजुर्ग भी बैठे है, साडे जवान वीर भी बैठे, साडियां भैणां भी बैठियां, और प्रेस वाले भरा साडे सारयां नूं सिर झुकदा है। पर बालियां गल्लां नहीं आउंदियां इस वेले पासे आ के करन दी लोड़ है। इन्ना जरूर याद रखियो कि साडे गुरुआं ने कहा सी कि जदों कोई भी ऐदां दा हाकम आऊगा ना तां राजनीति दे विच धर्म रखी, धर्म च राजनीति ना रखी। पर इन्हां नलायकां ने सारा उल्ट कीता है। इन्होंने राजनीति नूं धर्म दी कसवट्टी ते तौल के रखी। कहिंदा कहिंदा जिहड़ा राजनीति कोई हाकम फैसला लैण वेले बाबे दी राय लैके चलदा ना करदे आ, ओह आम दे हक च हुंदा है। इन्हां ने कोई राय नहीं कीती उहदे नाल, इन्हां ने तां सगों धर्मां च वी राजनीतियां वरतियां, इत्थे लड़ाला मारते सारे। इस करके ठोक के कहिंदे आ गाउण वाले बाद च ऐ आ जे कम जा सिरे ना चढ़िया तां सानूं खाड़े लाउंदा नूं वी शर्म आऊगी, साल नूं खाड़े लाउंदा नूं वी सानूं शर्म आया करूगी, किहड़े मूहरे खाड़े लाईए इत्थे। आ तां इन्हां दे भेजे ही लगदे आ मैनूं। जवानी जिंदाबाद है, तुहाडी कदर करदे आं असीं सारे। पर एक गल थोड़े तो छोटा भी है, थोड़े हाणदा भी है, ते कईआं तो वड्डा भी है। एक गल जरूर चेते रखियो, लाणेदारां दी राय दे नाल चल्लिओ। जिहड़े बजुर्ग आ ना साडे प्यो दादे बैठे आ जिहड़े, इहनां कोले जिंदगी दा एक्सपीरियंस है, ते नाल सहजता है, इक जिहड़ी उमर नाल आउंदी है, इक स्टेबिलिटी जिहड़ी सहजता है उमर नाल आउंदी है, ते साडे कोले रज के जोश है। दोनों कड़ी च कड़ी मिला के चलियो। यह संघर्ष कोई अज का नहीं भी अज इतने आप चार घंटे ला लिया तो शाम को जित के मुड़ जाएंगे। एड्डी वो जो भगत जी बैठे है ना उत्थे जे साइन करते एसिया च बह के, वह इन्ने सौखे साइन चकनगे नहीं आपते। इस करके बड़े जोश नाल ते बड़े होश नाल लड़ना पैना है। समझदारी रखियो मेरे भरा बन के, डिसिपलिन पूरा रखियो। एक आपकी बस भरा बन के आपका बना के जरूर रखियो यार। बह जाओ मेरे भरा बन के जो बह सकते हो यार, बह जाओ मेरे वीर बन के जो बह सकते हो, बह जाओ मेरे भरा जरूर बह जाओ यार। अखा खोल पंजाब कोई मैं गा दूंगा, तो गा दूंगा। सब तो खास गल है हुण तुसीं घरों निकल पए हो, पिघल वज चुके हैं, कोई ताकत नहीं है जी। मैं इतने पहला पत्रकार भरा भी कह के हटे हैं, मखा जो साढ़े वड वडेरे आते हैं वो संघर्ष करते हैं तो बिलों च सोध होंगी है, पर जो आ पनीरी निकले ही ना बिल रद्द होंगे, उदो बिल रद्द होंगे है। पर मैं थोनों सारे कहना इन्हें भावें घट ला लो, जिंदाबाद मुर्दाबाद भावें घट कर लियो, पर इतों जो उठ के जाओगे ना तो इतों उठ के कुछ चलता हो घरे जाके वो हाहा ही ना रहे। इतों जाके इतों घरे जाके लगता हो यार तो कोई ऐसी चीज़ है जी हाकम सातों खो रहा है, वो आंदर है मेरा, वो मेरा कलेजा है जरा जो इतों खो रहा है। और एक गल होर ठोक के कला कला भार जोख लो, भार च मैं थोड़े सारे तो हौला है, पर सौ लगे महाराज की जितों तक जाओगे ना जावे यार। साडा पंजाब उदों ही हारिया जदों असीं धड़े जे बना के बह गए। अज धरने पंजाब च बहुत थावां ते लगे है, मैं सहमत हाँ इन्हां नाल। कई बंदे कहिंदे सी यार वी अड्डो बट जे धरने लाई जांदे हो इक थां ते ला लैंदे, मैनूं लगदा शुरुआत इदां ही होनी चाहीदी है। अज नाभे भी आ बाई हरभजन होनी, बाबे होनी बैठे है उधर भी, वो सिद्धू मूसे वाला अमृत मान होनी, सारे वो आरने तो होनी, वो सारे मानसा बैठे है, होर अलग अलग थावां ते बहुत सारे कुलविंदर बिल्ला वो भी ना इन्ने जसे होनी आए हुए है। भाई लखा साडा दीप सिद्धू साहब नहीं अजे दिखे सानू, अच्छा सिद्धू साहब उरे आ यार भाई तू। मैं मनूंगा इन्हों की, क्योंकि ये इस तरीके का स्टडी करके आए हुए हैं।
ਆ ਬੰਦਾ ਜਦੋਂ ਪੰਜਾਬੀ ਬੋਲਦਾ ਹੈ ਉਦੋਂ ਐ ਲੱਗਦਾ ਜਿਵੇਂ ਮੋਕੇ ਦਾ ਹੈ, ਜਦੋਂ ਅੰਗਰੇਜ਼ੀ ਬੋਲਦਾ ਐ ਲੱਗਦਾ ਬਰਮਿੰਘਮ ਦਾ ਹੈ। ਇਸ ਕਰਕੇ ਇਹਨਾਂ ਭਰਾਵਾਂ ਨੂੰ ਅਸੀਂ ਐਪਰੀਸ਼ੀਏਟ ਕਰਦੇ ਆ, ਲੱਖੇ ਬਾਈ ਨੂੰ, ਇਹਨਾਂ ਸਾਰਿਆਂ ਨੂੰ ਜਿੰਨੇ ਵੀ ਜਵਾਨ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ, ਕਰਦੇ ਰਹੋ, ਕੋਈ ਨਾ ਕੋਈ ਲੈ ਕੇ ਚੱਲਣਾ ਪੈਣਾ ਜਿਨ੍ਹਾਂ ਦੀ ਆਪਾਂ ਸੁਣਾਂਗੇ। ਜੇ ਅੱਡੋ ਬਾਟੀ ਜੇ ਸਾਰੇ ਚੱਲ ਪਏ ਨਾ, ਆਹ ਕਾਫਲਾ ਅੱਜ ਇੰਨਾ ਹੈ, ਅਗਲੀ ਵਾਰੀ ਇਹ ਦੁੱਗਣਾ ਹੋਵੇ ਔਰ ਉਸ ਤੋਂ ਅਗਲੀ ਵਾਰੀ ਚੌਗਣਾ ਹੋਵੇ, ਪਰ ਨਾਲ ਮਾਲਾ ਦੇ ਮੜਕਿਆਂ ਨੂੰ ਖੜੇ ਹੋਈਏ ਆਪਾਂ ਸਾਰੇ। ਸਾਨੂੰ ਇਹ ਹਰਾਉਂਦੇ ਹੀ ਉਦੋਂ ਹੈ ਜਦੋਂ ਅਸੀਂ ਅੱਡੋ ਬਾਟੀ 'ਚ ਹੋ ਜਾਂਦੇ ਹਾਂ। ਆਹ ਦੇਖ ਲਿਓ ਹੁਣ ਵੀ ਤੁਸੀਂ, ਆਹ ਪੰਜ ਸੱਤ ਦਿਨ ਰੁਕੋ, ਇੱਥੇ ਵੀ ਹੋ ਸਕਦਾ ਆਸੇ ਪਾਸੇ ਕਿਤੇ ਭਾਏ ਹੋਣ, ਉਹਨਾਂ ਨੇ ਇੱਥੋਂ ਵੀ ਪੇਪਰ ਵਰਕ ਕਰਕੇ ਲਿਜਾਣਗੇ ਵੀ ਕਿਹੜੇ ਜ਼ਿਆਦਾ ਕਰੰਟ ਵਾਲੇ ਆ, ਉਹਨਾਂ ਨੂੰ ਮਾੜੀ ਮੋਟੀ ਵੋਟੀ ਸੁੱਟ ਕੇ ਦੇਖੋ, ਸੱਟਣਗੇ ਵੋਟੀਆਂ, ਇਹ ਸੁੱਟਣਗੇ ਵੋਟੀਆਂ, ਉੱਥੇ ਨਾ ਖਿਲਰਿਓ। ਉਦੋਂ ਬਰਗਾੜੀ ਵਾਲੇ 'ਚ ਵੀ ਅਸੀਂ ਆਈ ਹਾਰੇ ਹਾਂ, ਉੱਥੇ ਉੱਥੇ ਅਸੀਂ ਤਾਂ ਹੀ ਹਾਰੇ ਹਾਂ, ਸਾਡੇ ਆਪਦੇ ਹੀ ਖਿਲਰ ਗਏ। ਤੇ ਆਹ ਆਖਰੀ ਆ, ਆਹ ਤਾਂ ਮੈਨੂੰ ਲੱਗਦਾ ਬਾਬੇ ਆਪ ਹੀ ਫਿਰਦੇ ਆ, ਕਿਹੜੇ ਕਰਦੇ ਫਿਰਦੇ ਆ, ਇੱਥੇ ਹਾਰ ਗਏ ਨਾ ਜੇ, ਇਹਨੂੰ ਕੋਈ ਨਾ ਕਹੋ ਮੈਂ ਰੱਟੇ ਲੱਗ ਗਿਆ, ਇੱਥੋਂ ਨਿਕਲਦੀ ਹੈ, ਇੱਥੇ ਹਾਰ ਗਏ ਜੇ, ਅੱਜ ਤੋਂ ਬਾਅਦ ਆਪਣੇ ਕੋਲ ਕੁਛ ਨਹੀਂ ਹੈ, ਲੈ ਦੇ ਕੇ ਉਹ ਕਪਿਲ ਸ਼ਰਮੇ ਵਾਂਗੂ ਬਾਬਾ ਜੀ ਕਾ ਠੁੱਲੂ ਰਹਿ ਜਾਣਾ, ਬਜਾਈ ਚੱਲੋ, ਬਜਾਈ ਚੱਲੋ, ਕੁਛ ਨਹੀਂ ਰਹਿ ਜਾਣਾ ਸਾਡੇ ਕੋਲੇ। ਖੇਤੀ ਤੋਂ ਬਿਨਾਂ ਪੰਜਾਬ ਦਿੰਦਾ ਹੀ ਨਹੀਂ ਹੈ, ਧਰਮ ਨਾਲ ਦਿੰਦਾ ਹੀ ਨਹੀਂ ਖੇਤੀ ਤੋਂ ਬਿਨਾਂ ਪੰਜਾਬ। ਯਾਰ ਬਾਬੇ ਨਾਨਕਾਂ ਦੇ ਹਲ ਵਾਏ ਹੋਏ ਇੱਥੇ, ਤਾਂ ਹੀ ਅਸੀਂ ਠੋਕ ਕੇ ਕਹਿੰਦੇ ਹਾਂ ਉੱਤਮ ਖੇਤੀ ਮੱਧਮ ਵਪਾਰ ਤੇ ਨਿਖਤ ਚੱਕਰੀ, ਇਹ ਉੱਤਮ ਵਪਾਰ ਹੈ, ਉੱਤਮ ਖੇਤੀ ਹੈ, ਇਹ ਬਾਬੇ ਨਾਨਕ ਵਾਲੀ ਆ। ਇਸ ਕਰਕੇ ਇੰਨੀ ਛੇਤੀ ਆਪਾਂ ਇਹ ਹਾਰ, ਇਹਨਾਂ ਨੂੰ ਆਪਦੀ ਦਿੱਲੀ ਨਹੀਂ ਲਿਜਾਣ ਦੇਣੇ, ਆਪਾਂ ਇੱਥੇ ਹੀ ਵਾਵਾਂਗੇ ਇਹਨਾਂ ਨੂੰ, ਹੋ ਕੇ ਵਾਵਾਂਗੇ। ਪਰ ਉਹੀ ਆ ਬਸ, ਜ਼ਿੰਦਾਬਾਦ ਜ਼ਿੰਦਗੀ ਹੈ, ਸੋਚ ਕੇ ਚੱਲਿਓ ਬਸ। ਉਹਨਾਂ ਕੋਲ ਨੀਤੀਆਂ ਬੜੀਆਂ ਸਟਰੋਂਗ ਆ, ਬੜੇ ਕਮਾਲ ਦੇ ਬੈਠੇ ਆ, ਰੁਜ਼ਗਾਰ ਤਾਂ ਕਰਦੇ ਆ, ਇਸ ਕਰਕੇ ਦਿੱਲੀ ਦੇ ਖਾੜੇ ਬੰਦ ਕਰਦੇ ਆ ਯਾਰ, ਹੋਰ ਕੀ ਹੈ, ਇੱਥੇ ਪੰਜਾਬ ਬਥੇਰਾ ਮਿਲ ਜਾਊਗਾ, ਇੱਥੇ ਬਥੇਰਾ ਮਿਲ ਜਾਊਗਾ। ਬਸ ਮੈਂ ਚਾਹੁੰਦਾ ਜਿਵੇਂ ਜਿਵੇਂ ਧਰਨੇ ਅੱਗੇ ਆਉਣਗੇ, ਆ ਵੀ ਨਿਕਲ ਜੇ ਵਿੱਚੋਂ, ਇਹ ਵੀ ਵਿੱਚੋਂ ਨਿਕਲ ਜੇ, ਜਦੋਂ ਆਉਂਦੀ ਹੈ ਨਾ ਗੰਭੀਰਤਾ ਆਉਂਦੀ ਹੈ, ਸੀਰੀਅਸਨੈਸ ਆਉਂਦੀ ਹੈ ਜਦੋਂ ਦੇ ਵਿੱਚ ਜਾਂ ਕਿਸੇ ਵੀ ਸੰਘਰਸ਼ ਦੇ ਵਿੱਚ, ਤਾਂ ਉੱਥੇ ਹੌਲੀ ਹੌਲੀ ਚੁੱਪ ਵਰਤਣ ਲੱਗ ਜਾਂਦੀ ਹੈ, ਤੇ ਫਿਰ ਚੁੱਪ ਜਦੋਂ ਇਕੱਠੀ ਹੋ ਕੇ ਕਰੀ ਬੋਲਦੀ ਹੈ ਨਾ, ਵਿੱਚ ਦੀ ਲੱਗ ਜਾਂਦੀ ਹੈ ਵੱਡੀਆਂ ਵੱਡੀਆਂ ਸਰਕਾਰਾਂ ਦੇ। ਸੋ ਇਸ ਕਰਕੇ ਮੇਰੇ ਭਰਾ, ਬਸ ਆਹ ਬਚਪਣਾ ਹੁਣ ਸਾਰੇ ਪਾਸੇ ਸਿੱਟੀਏ ਆਪਾਂ, ਤੇ ਸਿਆਣੇ ਹੋਈਏ, ਰਲ ਮਿਲ ਕੇ ਲੜੀਏ ਸਾਰੇ, ਆਪਾਂ ਸਾਰੇ ਨਾਲ ਆਉਣਾ। ਔਰ ਇੱਕ ਗੱਲ ਹੋਰ ਸੁਣ ਜਿਓ, ਇਹ ਇੱਕ ਦੋ ਦਿਨਾਂ ਵਾਲਾ ਕੰਮ ਨਹੀਂ ਹੈ, ਝੋਨੇ ਝਾਨੇ ਆਪਦੇ ਯਾਰ ਦੋਸਤ ਨਾਲ ਲੱਗ ਕੇ ਛੇਤੀ ਨਿਬੇੜ ਲਿਓ, ਇਹ ਕੰਮ ਹਜੇ ਚੱਲਣਾ ਹੈ, ਇਹ ਚੱਲਣਾ ਹਜੇ ਕੰਮ। ਇਸ ਕਰਕੇ ਇਹਨਾਂ ਭਰਾਵਾਂ ਤੋਂ ਵੀ ਅਸੀਂ ਆਸ ਕਰਦੇ ਹਾਂ, ਦੀਪ ਸਿੱਧੂ ਵਰਗਿਆਂ ਤੋਂ, ਲੱਖੇ ਬਾਈ ਹੋਰਾਂ ਤੋਂ, ਸਾਰੇ ਜਿੰਨੇ ਵੀ ਸੰਘਰਸ਼ੀਲ ਲੱਗੇ ਹੋਏ ਆ, ਸਾਰਿਆਂ ਤੋਂ ਆਸ ਕਰਦੇ ਹਾਂ, ਮੁਰਦਾਬਾਦ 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 ਮੁਰਦਾਬਾਦ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਖਿਮਾ ਚਾਹੁੰਦਾ, ਨਿਕਲਿਆ ਹੋਵੇ ਤਾਂ ਮੈਂ ਦੇਣਦਾਰ ਹੈ, ਮਾਫੀ ਚਾਹੁੰਦਾ। ਬਸ ਡਟ ਕੇ ਰਹੋ ਮਿੱਤਰੋ, ਡਟ ਕੇ ਰਹੋ, ਸਾਡੀਆਂ ਭੈਣਾਂ ਨੂੰ ਇਹਨਾਂ ਨੂੰ ਸਿਰ ਝੁਕਦਾ ਆਈਆਂ ਨੇ, ਇਹੀ ਆ ਪੰਜਾਬ ਭੈਣ ਵੀਰੋ, ਇਹੀ ਪੰਜਾਬ ਹੈ। ਅਣਖ ਤੇ ਹੰਕਾਰ ਚ ਫਰਕ ਹੁੰਦਾ ਹੈ, ਜਾਂਦੀ ਵਾਰ ਦੀ ਗੱਲ ਹੈ, ਸਾਡੇ ਪੰਜਾਬ ਚ ਲਾਈਨਾਂ ਅੱਜ ਕੱਲ ਮੈਂ ਪੜ੍ਹਦਾ ਕਿਤੇ ਲਿਖੀਆਂ ਵੀ ਆ, ਅਣਖ ਤੇ ਹੰਕਾਰ, ਆਪਦੇ ਹੰਕਾਰ ਨੂੰ ਅਣਖਣਾ ਸਮਝ ਕੇ ਬਹਿ ਜਾਓ। ਅਣਖ ਦੇ ਮਾਇਨੇ ਕੀ ਹੈ, ਆਪੋ ਆਪਣੇ ਮਨ ਚੋ ਚੋ, ਆਪਣਾ ਆਪਣੇ ਮਨ ਨੂੰ ਪੁੱਛਿਓ ਕਿ ਅਣਖ ਕਿਹੜੀ ਪੈਣਾ ਦਿਨਾਂ ਚ, ਅਣਖ ਨੇ ਹੀ ਜਿਤਾਉਣਾ ਸਟਰਗਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਂਦਾ ਉਹ ਸੁਣਾ ਦਿਆ ਕਰੀ, ਹੁਣ ਬਹੁਤੀ ਦੇਰ ਦੀ ਗੱਲ ਨਾ ਰਹਿ ਗਈ, ਪਿੰਡ ਤੇ ਪੀਂਗ ਕੁਲੈਣੀ ਪੈ ਗਈ, ਉੱਠ ਮੈਂ ਕਿਹਾ ਖੜਾ ਹੋ ਮੰਜਾ ਛੱਡ ਦੇ, ਦਿੱਲੀ ਕਹੇਗੀ ਬੜਾ ਕੁਝ ਕਹਿ ਗਈ, ਧੀਆਂ ਪੁੱਤ ਇਕੱਠੇ ਕਰ ਲੈ ਤੂੰ, ਟੱਬਰ ਇਕੱਠਾ ਕਰ ਲੈ ਤੂੰ, ਮੈਂ ਆਪਣੀ ਤੇ ਅੜ ਗਏ ਅੱਖਾਂ ਖੋਲ ਪੰਜਾਬ ਸਿਆ, ਤੇਰੇ ਘਰ ਚ ਲੁਟੇਰੇ ਵੜ ਗਏ ਅੱਖਾਂ ਖੋਲ ਪੰਜਾਬ ਸਿਆ, ਤੇਰੇ ਘਰ ਚ ਲੁਟੇਰੇ ਵੜ ਗਏ ਹੋ ਚੜ੍ਹਦੀ ਕਲਾ। ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਆਸ
ਕਰਤਾ ਜਿਹਨੇ 500 ਸਾਲ ਪਹਿਲਾਂ ਬਾਬਰ ਨੂੰ ਜਾਬਰ ਕਹਿਤਾ ਸੀ ਜਦੋਂ ਜਾਤਾ ਜੇਲ੍ਹਾਂ ਸੀ ਹੁੰਦਾ ਸੀ ਤਾਂ ਫਾਂਸੀ ਤੇ ਲਟਕਾਇਆ ਜਾਂਦਾ ਸੀ ਤੇ ਸਾਡਾ ਬਾਬਾ ਨਾਨਕ ਉਸ ਟਾਈਮ ਤੇ ਬਾਬਰ ਨੂੰ ਜਾਬਰ ਕਹਿਣ ਦੀ ਹਿੰਮਤ ਨਾ ਕਰਦਾ ਤਾਂ ਸਾਡੇ ਵਿੱਚ ਜੋਸ਼ ਨਹੀਂ ਆਉਣਾ ਸੀ ਇਹ ਗੱਲ ਯਾਦ ਰੱਖਿਓ ਕਿ ਅਸੀਂ ਉਸ ਸਿੱਖ ਕੌਮ ਦੇ ਵਾਰਿਸ ਹਾਂ ਜਿਨ੍ਹਾਂ ਨੇ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਿਆ ਸਾਡੇ ਸਾਰੇ ਭਰਾ ਸਿੰਘ ਭਰਾ ਜਿਨ੍ਹਾਂ ਨੂੰ ਆਪਾਂ ਕਹਿੰਦੇ ਸੀ ਇਹ ਕੁਛ ਨਹੀਂ ਕਰਦੇ